This is the murga. Punjab murga. Leg piece. Leg piece. डॉल ची गवान आप है। वेलकम बैक टू अनदर ब्लॉग गाइस। ते शाम दे बज गए, सत्त बज गए। शाम दे सत्त नहीं कह सकते, दोपहर दे दो ही कह सकते हैं, क्योंकि पंजाब च तां 2 बजे इन्नी धुप आउंदी है। देखो ते ए मेरे होस्ट दा घर है जिथे असीं रहे हुए हां, मैं ते बाबू ना। असीं बहुत थक गए सी यार, ते हुण सानूं भुख बहुत लग रही है। ते डिनर इत्थे दिन खड़े ही करदे ने लोक, शाम दी रोटी कहिंदे। ते इत्थे असीं ने सोणा है, देखो आ बैड है, आ साडा लगेज पिआ है, आ जिहड़ा होस्ट है साडा, इहनूं पढ़न लिखण दा बहुत शौक है, जॉब करदा है भरा। ते हुण भुख लग रही है, असीं ग्रोसरी लैण जा रहे हां, ते साडे होस्ट नूं कुछ बना के खवावांगे। दिस इज़ माई होस्ट कोस्टिया। कोस्टिया से हैलो टू माई पंजाबी ऑडियंस। ही इज़ फ्रॉम रशिया एंड ही इज़ very soulful guy, like I can describe in words their hospitality. Thank you. You guys so te apa chalde hun khan peen lyanne ana thoda ja saman gande gunde fir costian nu apa kuch khwa ke khwaawange punjabi style ch. chalo lift thodi ji chhoti hai, swaad aa raha hai, thand bahut hai yaar, ore dabbe le vadna. देखो रशिया दियां बिल्डिंगां च तुहाडा स्वागत है। आपां ए बिल्डिंग च रहे हुए हां, ते इत्थे रहांगे 3 दिन, ते कल नूं असीं फिर होर कंट्री दा वीजा अप्लाई करन वास्ते जावांगे। ओह तुहानूं जिवें इहदा तुहानूं सरप्राइज़ मिलिया ना, वी पहुंच गए रशिया, उहदा वी बस सरप्राइज़ ही मिलूगा। क्यों होर की आपां इदां ही करना। हाँ, ते बस तुसीं सपोर्ट दब के रखो, घुमा दो गेम, जवां लो बजट च ट्रैवलिंग है, फ्री च रह रहे हां साडे होस्ट कोले असीं। ते बाकी रशिया यार किसे गल्लों घट नहीं होणा, इन्नी डिवेलप्ड कंट्री है, केड़ी कार है जिहड़ी सानूं देखण नूं नहीं मिली। ते बाकी एक होर फैक्ट है, रशिया च सिर्फ एक ही गुरु घर है, वह सिर्फ मॉस्को च है। ते दुनिया के मे बी चौथे पंजवें नंबर दे पता नहीं सब तो ज़्यादा अमीर लोग ने जिहड़े वह रशिया च रहिंदे ने। ते सामने स्टोर है देखो, उत्थों असीं लैंदे आ कुछ जिवें प्याज टमाटर, मैगी मूगी बनावांगे खावांगे। फिर यह बिल्डिंग है उधरली साइड स्टोर है, असीं उधर जाना है, तो सानू रोड क्रॉस करना पऊगा, तो वह अगे तो होगा रोड क्रॉस। हरी बत्ती होगी तो हुण आपां रोड क्रॉस कर रहे हैं। यार इन्ना घेंट होस्टेज है ना, कै उन्हें सानू बैड देता है ना, क्योंकि वह जिहड़ा अपार्टमेंट है उस एक रूम है, तो एक किचन है, तो बिच लूबी जी है। कहिंदा तुसी बैड ते सोना है ना, मैं किचन च सो जूंगा हेठा। मैं कहा नहीं यार, है ना अपने पंजाब च तो एवें हुंदा नहीं। कहिंदा ना ना, मेरे मतलब जिहड़े गैसट आंदे ने उन्हां नूं मेरी होस्पिटैलिटी दा रूल है ना, कहिंदा मैं उधर ही सो जूंगा। तां यार बंदा इन्ना कर रहा है ना यार, सानूं कहड़ा जानदा सी, बस ऐप दे थ्रू गलबात हुई है कौ साथी दे नाल। तां बहुत वधिया यार दुनिया, तां इह तों वध मान सन्मान की होगा एक बेगाने मुल्क च। ते बाकी अज जिन्ने भी सानू ऑफिसर मिले ने, क्योंकि थोड़ा जिहा लैंग्वेज बैरियर है ना, स्टार्टिंग प्रॉब्लम आती है, तो मैट्रो स्टेशन ते सानू ऑफिसर है ना, असी गलत उते बग जांदे सी प्लेटफॉर्म ते, तो साडी है ना टिकट एक बार एंट्रिंग ते एक्सपायर हो जाती है ना, वो आपके कार्ड नाल दोबारे एंटर करते सी सानू, है ना। तो बहुत वधिया लोग ने यार रशिया दे ना ऑफिसर भी खास करके। देखो आ उरे दा है माहौल जा, देखो ऐ आप एंटर हो गए अंदर ना, मॉल से घूम ही जाता बस ना, मक्खियां बढ़दियां बिच ना होर। देखो पूरे दिल लाए पे ने, सजाए पे है, असी ग्रोसरी स्टोर लभदे हैं किधर है, क्योंकि प्याज पूज खरीदने ने, मैगी असी इंडिया तो लेके आए थी, आपने लै ली रेडी जी, आ घंट है रोड़ी आओ, है ना। ये उरे दा स्टोर है बहुत वड्डा, देख सकते हो तुम, आ सारे प्रोडक्ट पे ने। आ पई है दारू, दारू पक्का मिलूगी उरे। आ फ्रूट्स ने देखो की भी पई है, 129 उहदी अरूबल दी है, किन्ने ये सारा पे है सेब सूब जे। ये टमाटर देखो किड्डे किड्डे ने, किन्ने साफ ने यार, लाइक क्लीन ने जमा।
ਔਰ ਇਹ ਨਹੀਂ ਸਾਹਿਬ ਆ ਰਿਹਾ ਵੀ ਇਹ ਕਿਲੋਆਂ ਦੇ ਹਿਸਾਬ ਨਾਲ ਕੀ ਪੀਸ ਦੇ ਹਿਸਾਬ ਨਾਲ ਆਹ ਪ੍ਰਾਈਸ ਤਾਂ ਲਿਖਿਆ ਇਹਨਾਂ ਨੇ 119 ਰੂਪਲ ਸ਼ਿਮਲਾ ਮਿਰਚ ਦੇਖੋ ਜਮਾਂ ਗ੍ਰੀਨ ਹੈ ਯਾਰ ਆਹ ਮਿਰਚ ਆ ਦੂਜੀ ਮਿਰਚ ਹੈ ਸਾਈਜ਼ ਦੇਖੋ ਕਿੱਡਾ ਕਿੱਡਾ ਔਰ ਇਹ ਸਾਰੇ ਕਲਰਾਂ ਦੀ ਸ਼ਿਮਲਾ ਮਿਰਚ ਹੈ ਆਹ ਰੈੱਡ ਵਾਲੀ ਹੈ ਪਿਆਜ਼ ਅਤੇ ਲਸਣ ਵੀ ਦਿਖਾਊਂਗਾ ਕਿੱਡਾ ਕਿੱਡਾ ਉਹਦੇ ਲਸਣ ਹੈ ਇਹ ਲਸਣ ਹੈ ਜਿਹੜਾ ਆਪਣੇ ਲਸਣ ਹੁੰਦਾ ਐਡਾ ਉਰੇ ਗੰਡਾ ਦਿਖਾਉਣਾ ਤੁਹਾਨੂੰ ਆ ਬਾਬੇ ਉਹ ਗੰਡਾ ਹੈ ਪਿਆਜ਼ ਕਿੱਡਾ ਕਿੱਡਾ ਜਗਾੜ ਚੌਂਹਠ ਰੁਪਏ ਕਿਲੋ ਕੇਲੇ ਨੇ ਦੇਖੋ ਪੂਰੇ ਆਪਾਂ ਨੇ ਤੋਲ ਕੇ ਲੈ ਲਿਆ ਸਾਰਾ ਕੁਛ ਕਿਲੋ ਕੇਲੇ ਲਏ ਨੇ ਬਾਕੀ ਅੱਧੀ ਕਿਲੋ ਗੰਡੇ ਵਗੈਰਾ ਵਗੈਰਾ ਇੱਧਰ ਅੰਡੇ ਆ ਕੇ ਦੇਖੋ ਸਾਰੇ ਇੱਥੇ ਬ੍ਰੈਡ ਵੀ ਲੈਣੇ ਆ ਬਰਾਊਨ ਬ੍ਰੈਡ ਜਾਂ ਕੋਈ ਬ੍ਰੈਡ ਦੇਖਦੇ ਹਾਂ ਲਿਕਡ ਦਾ ਬਹੁਤ ਟ੍ਰੈਂਡ ਹੈ ਰਸ਼ੀਆ 'ਚ ਤਾਂ ਤੁਹਾਨੂੰ ਬੀਅਰ ਆਮ ਜੀ ਮਿਲ ਜੂਗੀ ਆਹ ਦੇਖੋ ਆਹ ਪਈ ਹੈ ਬੀਅਰ ਨਾ ਜੇ ਪੁੱਠੇ ਸਿੱਧੇ ਨੇ ਪੜਨੇ ਤਾਂ ਆਉਂਦੇ ਨਹੀਂ ਪਰ ਇਹ 50 ਰੁਪਈਆਂ ਦੀ ਹੈ ਅਤੇ ਉੱਪਰਲੀ 47 ਰੁਪਈਆਂ ਦੀ ਹੈ ਠੀਕ ਹੈ ਇਹ ਕੇਨ ਵਾਲੀ ਹੈ ਅਤੇ ਸਾਡੇ ਹੋਸਟ ਨੂੰ ਬੜੀ ਲਾਈਕ ਹੈ ਦਿਲ ਕਰਦੇ ਮੈਂ ਉਹਦੇ ਵਾਸਤੇ ਲੈ ਜਾਣ ਵਿਅਕਤੀ ਦੇ ਮੇਰੇ ਪਿੱਛੇ ਮੱਛੀਆਂ ਪਈਆਂ ਨੇ ਹੈ ਨਾ ਸਮੁੰਦਰੀ ਫੂਡ ਸੀ ਫੂਡ ਹੈ ਪਰ ਕੁਆਲਿਟੀ ਹੈ ਦੇਖੋ ਕਿੰਨੀ ਸਾਫ ਸਫਾਈ ਹੈ ਜੋ ਜੇ ਮੇਰੇ ਪਿੱਛੇ ਮੱਛੀ ਆ ਇਹ ਬਿਨਾਂ ਕੰਡੇ ਵਾਲੀ ਮੱਛੀ ਹੈ ਦੇਖੋ ਅਲੱਗ ਅਲੱਗ ਵਰਾਇਟੀਜ਼ ਨੇ ਇਹ 290 ਰੁਪਏ ਕਿਲੋ ਹੈ ਬਾਟਰ ਵੀ ਨਾ 627 524 ਮੈਂ ਘੱਟੋ ਘੱਟ 300 ਰੁਪਏ ਕਿਲੋ ਹੈ ਆਹ ਟੋਫੀਆਂ ਟੂਫੀਆਂ ਪਈਆਂ ਨੇ ਜਵਾਕ ਵਾਲੀਆਂ ਕਾਫੀ ਵੱਡਾ ਹੈ ਸਟੋਰ ਬਹੁਤ ਵਰਾਇਟੀਜ਼ ਨੇ ਮੈਂ ਟਮਾਟੋ ਸੌਸ ਲੈਣੀ ਸੀ ਇੱਕ ਤਾਂ ਰਸ਼ੀਆਂ 'ਚ ਲਿਖਿਆ ਸਮਝ ਨਹੀਂ ਆਉਂਦਾ ਦੇਖਦੇ ਹਾਂ ਆ ਗਏ ਬਾਬੂ ਅਸਲ ਚੀਜ਼ ਤਾਂ ਦੇਖੋ ਪਈ ਹੈ ਸਾਰੀ ਦਾਰੂ ਹੈ 999 ਦੀ ਹੈ 999 ਦੀ ਹੈ ਬੋਟਲ ਅਤੇ ਆਹ ਦੇਖੋ 799 ਦੀ ਕੱਢੀ ਕੱਢੀ ਜਾਂਦੀ ਹੈ ਦੇਖੋ ਮਿੱਤਰੋ ਬੋਤਲਾਂ ਉਰੇ ਠੰਡਿਆਂ ਵਾਂਗੂ ਲਾਈਆਂ ਪਈਆਂ ਨੇ ਦਾਰੂ ਵਾਲੀਆਂ ਨਾ ਮਹਿੰਗੀ ਤੋਂ ਮਹਿੰਗੀ ਹੈ ਸਸਤੀ ਤੋਂ ਸਸਤੀ ਹੈ 943 ਦੀ ਹੈ 180 ਦੀ ਹੈ ਹੀਰ ਪਰੀ ਹੈ ਗੁਲਾਬੀ ਸੰਤਰਾ ਦੇਖੋ ਕੋਕ ਦੀਆਂ ਬੋਟਲਾਂ ਦੇਖੋ ਕਿਵੇਂ ਦੀਆਂ ਨੇ ਉਰੇ ਫਰਕ ਹੈ 1 ਲੀਟਰ 60 ਰੁਪਈਆਂ ਦੀ ਔਰੇਂਜ ਦਾ ਇਹਦਾ ਢੱਕਣ ਹੈ ਅੱਗੇ ਸ਼ਾਇਦ ਫਲੇਵਰ ਦਾ ਫਰਕ ਹੈ ਇਹਦਾ ਢੱਕਣ ਹੋਰ ਹੈ ਨਾ ਆ ਇਹ ਰੈੱਡ ਵਾਲੀ ਆ ਗਈ ਇਹ ਸ਼ਾਇਦ ਕਲਾਸਿਕ ਹੈ ਯਾਨੀ ਕਿ ਅਲੱਗ ਅਲੱਗ ਫਲੇਵਰ ਨੇ ਇਹਦਾ ਇਹਦਾ ਕਿਹੜਾ ਫਲੇਵਰ ਇਹ ਔਰੇਂਜ ਕੋਕ ਦੇ ਵੀ ਕਿੰਨੇ ਫਲੇਵਰ ਨੇ ਉਰੇ ਬੋਦਕਾ ਦੇ ਪੈਗ ਜਾਂਦਾ ਨਸ਼ਾ ਤੇਰੀ ਅੱਖ ਦਾ ਇਹ ਸਾਰੀ ਬੋਡਕਾ ਹੈ ਦੇਖੋ ਪਈ ਹੈ ਲੱਗੀ ਲਾਈਨਾਂ 'ਚ ਆਹ ਫਰਾਂਸ ਦੀ ਬਣੀ ਹੋਈ ਹੈ ਮੈਜਿਕ ਮੂਵਮੈਂਟ ਐਂ ਸਮਝ ਲਓ ਦੇਖੋ ਤੁਹਾਨੂੰ ਇੱਥੇ ਰੇਟ ਵੀ ਲਿਖੇ ਹੋਏ ਨੇ ਆਹ 429 ਦੀ ਹੈ ਬੋਤਲ ਆਹ 500 ਦੀ ਹੈ ਅਤੇ ਵਰਾਇਟੀਜ਼ ਨੇ ਇਹ 243 ਦੀ ਹੈ ਦੇਖੋ ਬੋਟਲ ਦੇਖੋ ਆ ਬਿਓ ਦੇਖੋ ਕਿੱਡੀ ਬੋਟਲ ਹੈ 4000 ਰੁਪਈਏ ਦੀ ਹੈ ਅਤੇ ਉਰੇ ਉਹ ਵੀ ਆਪਣੀ ਬਲੈਕ ਡੌਗ ਬਲੈਕ ਨਹੀਂ ਸੋਰੀ ਰੈੱਡ ਲੈਵਲ ਆਹ ਰੈੱਡ ਲੈਵਲ ਹੈ 2300 ਰੁਪਈਏ ਦੀ ਅਤੇ ਉਰੇ ਬਾਕੀ ਜਿੰਨੀਆਂ ਵੀ ਦਾਰੂ ਦੂਰੂ ਹੁੰਦੀਆਂ ਸਾਰੀ ਹੈਵੀ ਹੁੰਦੀ ਹੈ ਕਿਉਂਕਿ ਉਰੇ ਦੇ ਲੋਕ ਲਿੱਕੜ ਬਹੁਤ ਪੀਂਦੇ ਨੇ ਆਹ ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਬੋਟਲਾਂ ਨੇ ਆਹ ਬੋਟਲ ਹੈ 6400 ਦੀ ਆਹ ਕਿੰਨੇ ਦੀ ਹੈ ਪਤਾ 21000 ਰੁਪਈਏ ਦੀ ਹੈ ਯਾਰ ਇੰਡੀਆ ਦੇ ਕੰਪੈਰੀਜ਼ਨ ਰਸ਼ੀਆ 'ਚ ਬਹੁਤ ਚੀਜ਼ਾਂ ਐਡਵਾਂਸ ਨੇ ਹੈ ਨਾ ਜਿਹੜੀਆਂ ਮੈਂ ਕਦੇ ਦੇਖੀਆਂ ਵੀ ਨਹੀਂ ਪੈਪਸੀ ਆਪਾਂ ਪੀਂਦੇ ਹਾਂ ਆਪਾਂ ਆਹ ਪੈਪਸੀ ਦਾ ਪੀਂਦੇ ਹਾਂ ਗੱਲਾਂ ਹੈ ਨਾ ਆਹ ਫਲੇਵਰ ਉਰੇ ਦੇਖੋ ਉਰੇ ਪੈਪਸੀ ਦੇ ਵੀ ਕਈ ਫਲੇਵਰ ਨੇ ਇੱਕ ਆਹ ਫਲੇਵਰ ਹੈ ਆਹ ਦੇਖੋ ਆਹ ਫਲੇਵਰ ਹੈ ਪੈਪਸੀ ਦੇ ਤਾਂ ਹਰ ਚੀਜ਼ ਦੇ ਇੰਨੇ ਜ਼ਿਆਦਾ ਫਲੇਵਰ ਨੇ ਨਾ ਯਾਰ ਬਸ ਪੁੱਛੋ ਹੀ ਨਾ ਬਹੁਤ ਕੁਛ ਨਵਾਂ ਸਿੱਖਣ ਨੂੰ ਮਿਲ ਰਿਹਾ ਇਹ ਨਿਰਾ ਦੁੱਧੀ ਹੈ ਪਤਾ ਨਹੀਂ ਕਿੰਨੀ ਕੁ ਵਰਾਇਟੀ ਉਰੇ ਦੁੱਧ ਦੀ ਦੇਖੋ ਇਹ ਹਰਾ ਦੁੱਧ ਇਹ ਦੂਜਾ ਦੁੱਧ ਕਿਹੜਾ ਦੁੱਧ ਲਏਗਾ ਵੀ ਲੱਸੀ ਦਾ ਨਹੀਂ ਉਰੇ ਲੱਸੀ ਦਾ ਨਹੀਂ ਦਹੀਂ ਹੈ ਦਹੀਂ ਹੈ ਦਹੀਂ ਹੈ ਦੇਖੋ
ਆਪਾਂ ਨੇ ਇੰਨਾ ਕੁਛ ਖਰੀਦ ਲਿਆ ਹਨਾ ਕਾਫੀ ਕੁਛ ਮੈਗੀ ਮੂਗੀ ਹੋਰ ਵੀ ਖਰੀਦ ਲਈ ਅਸੀਂ ਹੁਣ ਬਣਾ ਰਹੇ ਹਾਂ ਮੈਗੀ ਖਾਣਾ ਅਸੀਂ ਸਾਰਾ ਕੁਛ ਲੈ ਆਪਾਂ ਬੜਾ ਲੱਗ ਰਿਹਾ ਕੱਟਣ ਦੇ ਕੇ ਇਹਦੇ ਸ਼ੀਸ਼ੇ ਦੇ ਹਿਸਾਬ ਦਾ ਆਈ ਨਹੀਂ ਜਾਂ ਮਿਲਦਾ ਕਿ ਇਦਾਂ ਤਾਂ ਮੈਂ ਕੱਟ ਦਿੰਦਾ ਭਰਾ ਮੈਨੂੰ ਇਹਨਾਂ ਇਹ ਕੱਟੜ ਕੱਟੜ ਵਾਲਾ ਕੰਮ ਮੈਂ ਕਿ ਮੈਂ ਹਲਵਾਈ ਜਾਂਗਾ ਇਦਾਂ ਕੱਟਾ ਤੇ ਸਾਡੇ ਹੋਸਟ ਨੇ ਸਾਡੇ ਵਾਸਤੇ ਚਿਕਨ ਬਣਾਇਆ ਦੇਖੋ ਭਾਈ ਇਹ ਹੈ ਰਸ਼ੀਅਨ ਚਿਕਨ ਦੇਖੋ ਕਿਉਂ ਬਾਬੇ ਕਹਿਣ ਦਾ ਨਾ ਗੱਲਬਾਤ ਮੈਂ ਕਹਿੰਦਾ ਪੁੱਛੋ ਨਾ ਸਬੂਤਾ ਸਬੂਤਾ ਤੂੰ ਦਾ ਖਾਣਾ ਹੀ ਨਹੀਂ ਸਬੂਤਾ ਕੁੱਕੜ ਪਿਆ ਬਾਬੇ ਇਹ ਕੁੱਕੜ ਹੈ ਹੋਰ ਚਿਕਨ ਕੀ ਹੁੰਦਾ ਨਹੀਂ ਉਹਦਾ ਵੀ ਤਾਂ ਹੁੰਦਾ ਹੈ ਬੱਕਰੇ ਦਾ ਬੱਕਰੀ ਦਾ ਮਟਨ ਹੁੰਦਾ ਉਹ ਚਿਕਨ ਵੀ ਹੁੰਦਾ ਸਾਡੇ ਪਾਦਾ ਦੇ ਯਾਰ ਜਿਹਨੇ ਮੈਂ ਖਾਧਾ ਹੀ ਨਹੀਂ ਬੱਕਰੀ ਚਿੱਕੂ ਪਤਾ ਹੁੰਦਾ ਫਿਰ ਕੀ ਹੋਇਆ ਖਾਧੇ ਨਹੀਂ ਇਹਨਾਂ ਨਹੀਂ ਪਤਾ ਹੁੰਦਾ ਵੀ ਕਿੱਥੇ ਗਈ ਜਾਂਦੀ ਹੈ ਚੱਲ ਬੱਕਰੀ ਨੂੰ ਮੈਂ ਬੱਕਰੀ ਨੂੰ ਚਿਕਨ ਗਈ ਜਾਂਦਾ ਦੁੱਧ ਪੀਣ ਵਾਲਾ ਤੇ ਉਧਰ ਫੁੱਕ ਤਰਾ ਬਾਬੇ ਜਿੰਨਾ ਤੂੰ ਦੇਖਿਆ ਨਾ ਖਾ ਕੇ ਛੱਡਦਾ ਮੈਂ ਓਏ ਆਏ ਨਹੀਂ ਸੌ ਲਗੇ ਪੁੱਛ ਲਈ ਚੱਲ ਤੈਨੂੰ ਇਹਦਾ ਚੀਰਨੇ ਨਹੀਂ ਆਉਂਦੇ ਇਦਾਂ ਹੀ ਚੀਰਦਾ ਮੈਂ ਹੁਣ ਕੜਚ ਕੜਚ ਵਾਲਾ ਕੰਮ ਨਹੀਂ ਹੁੰਦਾ ਨਾ ਮੇਰੇ ਤੋਂ ਬਸ ਆਹ ਸਵਾਦ ਹੈ ਟਰੈਵਲਿੰਗ ਦਾ ਆਪ ਬਣਾਉਣਾ ਆਪ ਖਾਣਾ ਹੁਣ ਕੈਂਪਿੰਗ ਵੀ ਕਰਿਆ ਕਰਾਂਗੇ ਜੇ ਕਿ ਉਸ ਤੇ ਨਾ ਮਿਲਿਆ ਕੱਲ ਉਹਦੇ ਟੈਂਟ ਟੁੱਟ ਵੀ ਖਰੀਦਣੇ ਨੇ ਨਾ ਤੇ ਆਪਾਂ ਨੇ ਰੱਖ ਲਿਆ ਉੱਪਰ ਤੇ ਤੁਹਾਨੂੰ ਇੰਡੀਅਨ ਤੇ ਰਸ਼ੀਅਨ ਮੈਗੀ 'ਚ ਫਰਕ ਦੱਸਦਾ ਜਿਹੜੀ ਇੰਡੀਅਨ ਮੈਗੀ ਹੁੰਦੀ ਉਹ 'ਚ ਦੋ ਮਸਾਲੇ ਹੁੰਦੇ ਨੇ ਇਹਨਾਂ 'ਚ ਇੱਕ ਮਸਾਲਾ ਨਾਲ ਤੇਲ ਹੈ ਸੂਰਜਮੁਖੀ ਦਾ ਆਇਲ ਕਿਉਂ ਭਾਵਨ ਹੋਰ ਯਾਰ ਮੈਂ ਸੂਰਜਮੁਖੀ ਦਾ ਆਇਲ ਦੇਖ ਕੇ ਵੈਰੀ ਇੰਪ੍ਰੈਸਡ ਆਈ ਐਮ ਵੈਰੀ ਇੰਪ੍ਰੈਸਡ ਬਿਕੋਜ਼ ਆਫ ਸੂਰਜਮੁਖੀ ਆਇਲ ਓ ਮਾਈ ਗੋਡ ਮਤਲਬ ਕੁਆਲਿਟੀ ਕੁਆਂਟੀਟੀ ਦੋਨੇ ਚੀਜ਼ਾਂ ਬਰਕਰਾਰ ਨੇ ਤੇ ਅਸੀਂ ਇੱਕ ਸੌਸ ਵੀ ਲੈ ਕੇ ਆਏ ਨਾਲ ਦੇਖੋ ਇਹ ਕਹਿੰਦਾ ਮੈਂ ਤਾਂ ਅੰਗਰੇਜ਼ ਬਣਨਾ ਬਿਨਾਂ ਸੌਸ ਮੈਂ ਤਾਂ ਖਾਈ ਮੈਂ ਤੇ ਤੂੰ ਖਾੜੀ ਨਹੀਂ ਜਾਂਦੀ ਮੈਂ ਕਿਹਾ ਤੂੰ ਰਹਿਣ ਦੇ ਅੰਗਰੇਜ਼ ਬਣਨ ਤੂੰ ਆਪਾਂ ਸਿੱਧੀ ਖਾ ਲਾਂਗੇ ਇਹ ਤੂੰ ਮੈਗੀਆਂ ਲੈ ਕੇ ਹੋਸ ਤਾਂ ਵਾਸਤੇ ਇਹ ਕਹਿੰਦਾ ਇਹਦਾ ਇੰਡੀਅਨ ਮੈਗੀ ਨਹੀਂ ਖਾਣੀ ਹੋਸਟ ਨੂੰ ਦੇਣੀ ਹੈ ਅੱਗੇ ਅੰਗਰੇਜ਼ਣ ਨੂੰ ਓ ਯਾਰ ਤੁਹਾਨੂੰ ਪਤਾ ਉਹ ਚਿੱਲ ਕਰ ਸਮਝ ਗਿਆ ਤੇਲ ਮੀਤਾ ਵਾਓ ਯਾਰ ਫਸਟ ਟਾਈਮ ਪਾਈ ਕਰੇ ਮਜ਼ਾ ਆ ਜਾਏਗਾ ਪਾਣੀ ਛੋੜਦਾ ਇਹ ਬੁੱਢਾ ਤੇ ਆਪਾਂ ਮੈਗੀ ਬਣਾ ਰਹੇ ਹਾਂ ਤੇ ਸੂਰਜਮੁਖੀ ਦਾ ਤੇਲ ਬੜਾ ਖਤਰਨਾਕ ਹੈ ਯਾਰ ਦੇਖੋ ਥਿਸ ਇਜ਼ ਮਾਈ ਬ੍ਰਦਰ ਕੋਸਟੀਆ ਕੋਸਟੀਆ ਫਰੋਮ ਰਸ਼ੀਆ ਤੇ ਇਹਨੇ ਸਾਡੇ ਵਾਸਤੇ ਬਣਾਇਆ ਕੁੱਕੜ ਜਿਹਨੂੰ ਪੰਜਾਬੀ ਜੀ ਕਹਿੰਦੇ ਕੁੱਕੜ ਯੂ ਨੋ ਮੁਰਗਾ ਥਿਸ ਇਜ਼ ਮੁਰਗਾ ਪੰਜਾਬ ਮੁਰਗਾ ਲੈਗ ਪੀਸ ਲੈਗ ਪੀਸ ਮੁਰਗਾ ਸਪੀਕ ਲਾਈਕ ਖਲਿਆਨ ਪੂਰਾ ਇੰਜੋਏ ਕਰਦੇ ਨੇ The chicken means he's a ਇਹ ਉਲਝੇ ਉਲਝੇ ਬਾਬੇ ਉਹ ਮੈਗੀ ਆਪਣੀ ਆਲਮੋਸਟ ਬਣਨ ਲੱਗ ਗਈ ਦੇਖੋ ਬਣੇ ਗਈ ਬਸ ਲੈ ਆਪਣਾ ਸਾਰਾ ਕੁਛ ਤਿਆਰ ਹੈ ਦੇਖੋ ਪੂਰੀ ਮੈਗੀ ਮੂਗੀ ਚਿਕਨ ਤੇ ਹੁਣ ਆਪਾਂ ਕਰਦੇ ਹਾਂ ਇੰਜੋਏ ਤੇ ਸਾਡਾ ਭਰਾ ਪੀਣ ਲੱਗ ਗਿਆ ਵੋਡਕਾ ਕਿਉਂਕਿ ਰਸ਼ੀਆ 'ਚ ਚੱਲਦੇ ਆ ਵੋਡਕਾ ਕਿਆ ਹੋਏ ਠੰਡ ਦਾ ਆਈ ਬਟ ਇਟਸ ਨੋਟ ਟ੍ਰੈਡੀਸ਼ਨਲ ਯੂ ਨੋ ਆਪਾਂ ਨੇ ਮੈਗੀ ਮੂਗੀ ਖਾ ਲਈ ਤੇ ਬਾਹਰ ਦਾ ਵਿਊ ਵੀ ਦੇਖ ਕੇ ਆਏ ਅਸੀਂ 10:30 ਵਜੇ ਉਰੇ ਸੂਰਜ ਦੇ ਪਏ ਦੇਖੋ ਕਿਚਨ ਹੈ ਉਰੇ ਗੈਸ ਆਪਣੇ ਤਾਂ ਜਿਵੇਂ ਯਾਰ ਮੇਰੀ ਬੇਬੇ ਕਹਿੰਦੀ ਸੀ ਭਰਾ ਪੁੱਤ ਭਰਾ ਲਿਆ ਸਿਲੰਡਰ ਮੁੱਕ ਗਿਆ ਉਰੇ ਬਾਬੇ ਲਾਈਨ ਪਈ ਹੋਈ ਹੈ ਦੇਖੋ ਗੈਸ ਵਾਲੀ ਸਿੱਧੀ ਬਸ ਬਿੱਲ ਆਉਂਦਾ ਉਰੇ ਗੈਸ ਦਾ ਹੈ ਨਾ ਤਾਂ ਬਹੁਤ ਫੈਸਿਲਿਟੀਆਂ ਨੇ ਯਾਰ ਹੈ ਨਾ ਸਰਕਾਰ ਬਹੁਤ ਘੈਂਟ ਹੈ ਅਤੇ ਬਾਕੀ ਆਪਣਾ ਜਿਹੜਾ ਹੋਸਟ ਹੈ ਉਹ ਪ੍ਰੋਟੀਨ ਦਾ ਸ਼ਕੀਨ ਸ਼ਕੂਨ ਹੈ ਜਿੰਮ ਜੁੰਮ ਲਾਉਂਦੇ ਉਹਦਾ ਸਮਾਨ ਪਿਆ ਸਾਰਾ ਆਹ ਮਾਈਕਰੋਵੇਵ ਪਿਆ ਦੇਖੋ ਸਾਰਾ ਕੁਛ ਅਤੇ ਇਹਦਾ ਫਰਿੱਜ ਹੈ ਵੱਡਾ ਸਾਰਾ ਯੂ ਕੈਨ ਸੀ ਦੇਖੋ ਆਹ ਫਰੂਟ ਫਰਾਟ ਪਏ ਨੇ ਉਹਦੇ ਵਿੱਚ ਹੈ ਨਾ ਸਾਰਾ ਕੁਛ ਅਤੇ ਆ ਇਹਨੇ ਸਾਰਾ ਕੁਛ ਲਾ ਰੱਖਿਆ ਹੈ ਨਾ ਆਪਦਾ ਜਿਵੇਂ ਉਹ ਮਨੀ ਹਿਸਟ 'ਚ ਪਲੈਨ ਬਣਾਇਆ ਕਰਦੇ ਨੇ ਨਾ ਐਵੇਂ ਇਹ ਵੀ ਥੋੜ੍ਹਾ ਜਿਹਾ ਟਰੈਵਲਰ ਬੰਦਾ ਘੁੰਮਣ ਦਾ ਸ਼ੌਂਕ ਹੈ ਕਾਫੀ ਤਾਂ ਘੁੰਮਿਆ ਹੈ ਦੁਨੀਆ ਦੀ ਸਭ ਤੋਂ ਵੱਡੀ ਲੇਕ ਐਵਰੇਜ ਰਸ਼ੀਆ 'ਚ ਇਹਦਾ ਡ੍ਰੀਮ ਹੈ ਵੀ ਉੱਥੇ ਜਾਣਾ ਅਤੇ ਇਹਦਾ ਕਵਰਡ ਆ ਗਿਆ ਭਰਾ ਦਾ ਅਤੇ ਆਹ ਦੂਜਾ ਲੋਟਾ ਉਰੇ ਜਿਹੜੀ ਮਾੜੀ ਗੱਲ ਹੈ ਨਾ ਉਰੇ ਉਹ ਫਫਾਰਾ ਨਹੀਂ ਹੈਗਾ ਤਾਂ ਐਂ ਪੁੰਜਣ ਵਾਲਾ ਕੰਮ ਹੈ ਠੀਕ ਹੈ ਉਹ ਤੋਂ ਬਾਅਦ ਇਹਨਾਂ ਨਾਲ ਆ ਗਿਆ ਤੁਸੀਂ ਦੇਖ ਸਕਦੇ ਹਾਂ ਮਸ਼ੀਨ ਪਈ ਆ ਵਾਸ਼ਿੰਗ ਮਸ਼ੀਨ ਆਹ ਟ੍ਰਿਮਰ ਟਰੁਮਰ ਜੇ ਪਏ ਨੇ ਆਹ ਬਾਥਿੰਗ ਟੱਬ ਆ ਗਿਆ
ਤੇ ਹਨਾ ਆਲ ਗੁੱਡਾ ਵੱਡਾ ਸਾਰਾ ਸ਼ੀਸ਼ਾ ਆ ਗਿਆ, ਇਹ ਕਲੋਜ਼ ਮਿਰਰ ਆ ਗਿਆ ਦੇਖੋ, ਇਹਦੇ ਵਿੱਚ ਨੇੜੇ ਤੋਂ ਦੇਖਦਾ ਹਨਾ ਪੂਰਾ ਵੀ ਦੰਦਾਂ ਦੁੰਦਾਂ 'ਚ ਕੁਛ ਫਸਿਆ ਤਾਂ ਨਹੀਂ, ਜਿਵੇਂ ਜਦੋਂ ਆਪਾਂ ਗੰਨਾ ਚੂਪਦੇ ਹਾਂ ਕਈ ਵਾਰੀ ਉਹ ਸਿਲਕ ਜਿਹਾ ਵੱਜ ਜਾਂਦਾ ਦੰਦਾਂ, ਉਹ ਇੱਥੋਂ ਤੁਸੀਂ ਕੱਢ ਸਕਦੇ ਹੋ ਅਤੇ ਹਨਾ ਉਰੇ ਸਾਰਾ ਜੰਗਾਣਮੈਂਟ ਹੈ। ਅਤੇ ਆ ਗਈਆਂ ਟੂਟੀਆਂ, ਆ ਫੁਹਾਰਾ ਜਿਹਾ ਆ ਗਿਆ, ਉਰੇ ਮੈਂ ਉੱਪਰ ਨਹੀਂ ਹੈਗਾ ਸ਼ਾਵਰ ਹਨਾ, ਦੂਜਾ ਫੁਹਾਰਾ ਹੈ। ਇੱਕ ਗੱਲ ਹੋਰ, ਉਰੇ 24 ਘੰਟੇ ਗਰਮ ਪਾਣੀ ਆਉਂਦਾ, ਤੁਸੀਂ ਜਦੋਂ ਮਰਜ਼ੀ ਟੂਟੀ ਖੋਲ੍ਹ ਦਿਓ ਗਰਮ ਪਾਣੀ ਆਊਗਾ। ਅਤੇ ਹੁਣ ਆਪਾਂ ਵੱਡੇ ਸਾਰੇ ਆ ਟੱਬ ਜੇ 'ਚ ਨਹਾਵਾਂਗੇ ਹਨਾ, ਆਈ 'ਚ ਆਲ ਗੁੱਡਾ ਹਨਾ। ਅਤੇ ਬਾਕੀ ਹੋਰ ਵੀ ਮੈਂ ਤੁਹਾਨੂੰ ਰੂਮ ਦਿਖਾਉਂਦਾ, ਅਤੇ ਇੱਧਰ ਵਾਈਫਾਈ ਲੱਗਿਆ ਪੂਰਾ, ਪੂਰੀ ਸਪੀਡ ਹੈ, ਅਤੇ ਸਾਨੂੰ ਵਾਈਫਾਈ ਦਾ ਪਾਸਵਰਡ ਦੇ ਤਾ ਸਾਡੇ ਹੋਸਟ ਨੇ, ਅਤੇ ਉਹਦੇ ਸ਼ੂਜ਼ ਅਸੀਂ ਕੱਢਤੇ ਸੀ ਹਨਾ। ਆਹ ਫੇਰ ਆ ਗਿਆ ਸ਼ੀਸ਼ਾ, ਅਤੇ ਸਾਡਾ ਸੋਹਣਾ ਜਿਹਾ ਰੂਮ ਆ ਗਿਆ ਜਿਹੜੇ ਹੋਸਟ ਨੇ ਸਾਨੂੰ ਦਿੱਤਾ ਹੈ। ਅਤੇ ਬਾਕੀ ਇਹ ਉਹਦਾ ਸਾਰੇ ਆ ਗਏ, ਸੈਂਟ ਸੁੰਟ ਜੇ ਆ ਗਏ, ਕਿਉਂਕਿ ਬੰਦਾ ਸ਼ੌਕੀਨ ਹੈ ਪੂਰਾ ਨਾ। ਦੇਖੋ ਡੋਲਚੀ ਗਵਾਨਾ, ਹੋਏ ਡੋਲਚੀ ਗਵਾਨਾ ਆ ਪਿਆ, ਜਿਹੜੇ ਸੈਂਟ ਤੇਰੇ ਉਹ ਸੀ ਨਾ ਡ੍ਰੀਮ ਸੀ, ਉਹ ਪਏ ਨੇ ਉਰੇ ਸਾਡੇ ਹੋਸਟ ਕੋਲੇ। ਸੋਚ ਸਕਦੇ ਵੀ ਕਿੰਨਾ ਵਧੀਆ ਬੰਦਾ ਆਊਗਾ ਜਿਹੜਾ ਇੱਡਾ ਵਧੀਆ ਆਪਣੀ ਲਗਜ਼ਰੀ ਲਾਈਫ ਜੀ ਰਿਹਾ ਤੇ ਇਕੱਲਾ ਰਹਿ ਰਿਹਾ, ਇਕੱਲਾ ਰਹਿ ਰਿਹਾ ਹਨਾ। ਤੇ ਬਾਕੀ ਆਹ ਕਵਰਡ ਆ ਗਿਆ ਦੇਖੋ ਸਾਰਾ, ਤੇ ਪੜ੍ਹਨ ਲਿਖਣ ਦਾ ਸ਼ੌਕੀਨ ਹੈ ਆਪਣੇ ਵਾਂਗੂ ਬੰਦਾ। ਦੇਖੋ ਪੂਰੀਆਂ ਕਿਤਾਬਾਂ ਪਈਆਂ ਨੇ ਹਨਾ, ਕਵਰਡ ਭਰਿਆ ਪਏ, ਆਹ ਓਲਡ ਮਾਡਲ ਟੀਵੀ ਆ ਗਿਆ, ਅਤੇ ਫਿਰ ਆ ਗਈਆਂ ਕਿਤਾਬਾਂ, ਅਤੇ ਇਹਦੇ ਵਿੱਚ ਬੈੱਡ ਵੁੱਡ ਸ਼ੀਟ ਆ ਗਈ। ਇੰਨਾ ਕੁ ਨਾਈਸ ਬੰਦਾ ਹੈ ਨਾ ਯਾਰ, ਸਾਨੂੰ ਨਵੀਂ ਬੈੱਡ ਸ਼ੀਟ ਦਿੱਤੀ ਹੈ, ਕਹਿੰਦਾ ਨਹੀਂ ਚੇਂਜ ਕਰੋ ਹਨਾ, ਆਪ ਹੀ ਕਰ ਰਿਹਾ ਸੀ ਚੇਂਜ, ਨਹੀਂ ਯਾਰ ਮਹਾਂ ਅਸੀਂ ਆਪ ਹੀ ਕਰ ਲਾਂਗੇ ਹਨਾ। ਇੰਨੇ ਐਫਰਟਸ ਬਹੁਤ ਨੇ ਸਾਡੇ ਵਾਸਤੇ, ਤੋਂ ਇੰਨਾ ਕੁਛ ਕਰ ਰਹੇ, ਇਹ ਆਪਣਾ ਸਾਰਾ ਕੁਛ ਚਾਰਜ ਹੋ ਰਿਹਾ। ਅਤੇ ਦੇਖੋ ਏ ਸੀ ਵੀ ਲੱਗਿਆ ਹੈ, ਅਤੇ ਬਾਕੀ ਆਹ ਮੈਡਲ ਪਏ ਨੇ, ਕਿਉਂਕਿ ਇਹ ਬੰਦਾ ਕਿੰਨੇ ਮੈਡਲ ਪਏ ਨੇ ਦੇਖੋ, ਪੂਰਾ ਮੈਂ ਖਤਰਨਾਕ ਬੰਦਾ ਹੈ, ਐਂ ਨਹੀਂ ਪੂਰਾ ਖੇਡਿਆ ਖੁਡਿਆ ਹੈ। ਅਤੇ ਬਾਕੀ ਇਹ ਸਮਾਨ ਆ ਗਿਆ ਇਹਦਾ ਹਨਾ। ਅਤੇ ਬਾਕੀ ਜੇ ਤੁਸੀਂ ਕਾਓ ਸਰਫਿੰਗ ਯੂਜ਼ ਕਰੋ ਨਾ, ਤਾਂ ਯਾਰ ਲੋਇਲਟੀ ਮੇਨ ਹੈ ਨਾ, ਹੁਣ ਸਾਡੇ ਕੋਲ ਸਾਰਾ ਘਰ ਹੈ, ਅਤੇ ਮਤਲਬ ਜੇ ਅਸੀਂ ਉਰੇ ਵੀ ਮਿਸ ਕਰਕੇ ਬਾਈ ਜੀ ਗੰਦ, ਉਹ ਵਧੀਆ ਗੱਲ ਨਹੀਂ, ਕਿਉਂ ਭਾਵਨ ਨਹੀਂ ਸਹੀ ਹੈ ਨਾ, ਵਿਸ਼ਵਾਸ ਹੁੰਦਾ ਅੱਗੇ ਤਾਂ ਫਿਊਚਰ 'ਚ ਕੋਈ ਵੀ ਇੰਡੀਆ ਤੋਂ ਆਊਗਾ ਜਾਂ ਹੋਰ ਕੰਟਰੀ ਤੋਂ ਆਊਗਾ ਉਹਦੇ ਲਈ ਔਖਾ ਹੋ ਜਾਂਦਾ। ਹੁਣ ਮੇਰਾ ਵਲੋਗ ਦੇਖ ਕੇ ਕੋਈ ਇਨ ਫਿਊਚਰ ਪੰਜਾਬੀ ਟਰੈਵਲਰ ਆਵੇ ਹੈ ਨਾ, ਮੈਂ ਉਰੇ ਜੇ ਵਧੀਆ ਇਹਨੂੰ ਰਿਵਿਊ ਕਰਕੇ ਜਾਊਂਗਾ ਜਾਂ ਮੈਂ ਵਧੀਆ ਇਹਦੇ ਨਾਲ ਬੋਲਚਾਲ ਕਰਕੇ ਜਾਊਂਗਾ, ਅਤੇ ਭੱਜ ਕੇ ਰੱਖੋ ਪਰ ਗਡੋਰੀ ਆਏ ਸੀ ਵੀ ਪੰਜਾਬ ਤੋਂ ਹੈ ਨਾ, ਅਤੇ ਵੀ ਘੈਂਟ ਬੰਦੇ ਸੀ ਨਾ, ਉਹ ਵੀ ਘੈਂਟ ਹੋਊਗਾ, ਤਾਂ ਯਾਰ ਰਿਸਪੈਕਟ ਕਰੋ ਹੁਣ, ਰਿਸਪੈਕਟ ਦਿਓ ਜਿੰਨੀ ਦੇ ਸਕਦੇ ਹੋ, ਬਾਕੀ ਯਾਰ ਖੁੱਲੇ ਦਿਲ ਦੇ ਬੰਦੇ ਨੇ ਇੱਥੇ ਸਾਰੇ ਯਾਰ। ਅਤੇ ਔਰ ਕੋਈ ਉਹ ਨਹੀਂ, ਇਹ ਚਿਚਕਾਟ ਨਹੀਂ, ਫੀਲਿੰਗ ਵਾਲਾ ਕੰਮ ਨਹੀਂ, ਮੈਂ ਆ ਠੀਕ ਹੈ, ਮੈਂ ਵਾਲੀ ਗੱਲ ਤਾਂ ਹੈ ਹੀ ਨਹੀਂ, ਭੁੱਲ ਜਾਓ, ਜਿਹੜੇ ਦੋ ਗੱਡੀਆਂ ਲੈ ਕੇ ਵੀ ਗੇੜੇ ਮਾਰ ਲੈਂਦੇ ਨੇ ਉਹ ਗੱਲ ਇੱਕ ਸਿਰੇ ਦੀ ਨਹੀਂ, ਥੱਲੇ ਕੈਡੀਲਿਕਾਂ ਖੜੀਆਂ, ਕੈਡੀਲਿਕਾਂ ਖੜੀਆਂ ਨੇ, ਟੌਪ ਟੌਪ ਦੀਆਂ ਖੜੀਆਂ ਨੇ, ਜਿਹੜੇ ਇੰਡੀਆ 'ਚ ਟੌਪ ਮਾਡਲ ਆਮ ਫਿਰਦੇ ਨੇ। ਜਿਹੜਾ ਇਹ ਫਲੈਟ ਹੈ ਨਾ ਮਾਸਕੋ ਦੇ ਸੈਂਟਰ 'ਚ ਹੈ ਇੱਕਦਮ, ਜਿਹੜਾ ਸੈਂਟਰ ਹੈ ਨਾ ਮਾਸਕੋ ਦਾ, ਮਾਸਕੋ ਦੁਨੀਆ ਦੀ ਪਹਿਲੀ ਇੱਕ ਗੱਲ ਦੱਸ ਦਿੰਦਾ ਮੈਂ, ਦੁਨੀਆ ਦੀ ਸਭ ਤੋਂ ਐਟ ਏ ਟਾਈਮ ਤੁਸੀਂ ਗੂਗਲ ਕਰ ਲਿਓ, ਐਟ ਏ ਟਾਈਮ ਦੁਨੀਆ ਦੀ ਸਭ ਤੋਂ ਮਹਿੰਗੀ ਸਿਟੀ ਮਾਸਕੋ ਹੈ, ਦੂਜੇ ਨੰਬਰ 'ਤੇ ਟੋਕੀਓ ਹੈ, ਅਤੇ ਤੁਸੀਂ ਇਹ ਸਿਟੀ 'ਚ ਸੈਂਟਰ 'ਚ ਉਹਦੇ ਬੁਲਾ ਫਲੈਟ ਲੈ ਕੇ ਰਹਿ ਰਹੇ, ਉੱਥੇ ਹੋਸਟ ਨੂੰ ਰੱਖ ਰਹੇ, ਤੁਸੀਂ ਆਪ ਸੋਚ ਲਓ ਵੀ ਕਿੱਡੀ ਦਿਲ ਗੱਲਬਾਤ ਕਿੱਡੀ ਹੋਊਗੀ। ਤਾਂ ਬਸ ਬਲੌਗ ਇੰਨਾ ਸੀ, ਉਮੀਦ ਇਸ ਨੂੰ ਵਧੀਆ ਲੱਗਿਆ ਹੋਣਾ, ਜੇ ਵਧੀਆ ਲੱਗਿਆ ਲਾਈਕ ਕਰੋ, ਸ਼ੇਅਰ ਕਰੋ, ਨਵੇਂ ਸਬਸਕ੍ਰਾਈਬ ਕਰ ਲਓ, ਅਤੇ ਅੱਜ ਆਪਣਾ ਲਾਈਕਸ ਦਾ ਟਾਰਗੇਟ ਹੈ 10,000 ਲਾਈਕ ਕਰ ਦਿਓ ਬਲੌਗ 'ਤੇ, ਬਸ ਮੈਂ ਵਾਰ ਵਾਰ ਨਹੀਂ ਕਹਿਣਾ, ਲਵ ਯੂ ਅਲੋਟ ਹੈ ਯਾਰ ਕਿਤੇ ਮੇਰੀ, ਹਾਂ ਇਹਦੇ ਹੀ ਕਰਕੇ।